ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸ਼ਲੋਕ ਮਹੱਲਾ 5 ਨਦੀ ਤਰੰਧੜੀ ਮੈਂਡਾ ਖੋਜਨਾ ਖੂਮਬੈ ਮੰਜ ਮੁਹੱਬਤ ਤੇਰੀ ਤਉ ਸਹ ਚਰਣੀ ਮੈਂਡਾ ਹਿੜਾ ਸੀਤਮ ਹਰ ਨਾਨਕ ਤੁਲਹਾ ਬੇੜੀ ਨਦੀ ਤਰੰਦੜੀ ਮੈਂਡਾ ਖੋਜਨਾ ਖੂਮਬੈ ਮੰਜ ਮੁਹਬਤ ਤੇਰੀ ਤਉ ਸਹ ਚਰਣੀ ਮੈਂਡਾ ਹਿੜਾ ਸੀਤਮ ਹਰ ਨਾਨਕ ਤੁਲਹਾ ਬੇੜੀ ਮਹੱਲਾ ਪੰਜਵਾ ਜਿਨਾਂ ਦੇ ਸੰਦੜਿਆਂ ਦੁਰਮਤ ਵੰਗੇ ਮਿੱਤਰ ਅਸਾੜੜੇ ਸਈ ਹਾਉ ਟਟੇਂਦੀ ਜਗ ਸਬਾਇਆ ਜਨ ਨਾਨਕ ਵਿਰਲੇ ਕੇਈ ਪੌੜੀ ਆਵੇ ਸਾਹਿਬ ਚਿਤ ਤੇਰਿਆ ਭਗਤਾਂ ਡਿਠਿਆ ਮਨ ਕੀ ਕਟਿਏ ਮੈਲ ਸਾਧ ਸੰਗੁ ਬੁਠਿਆ ਜਨਮ ਮਰਨ ਭਉ ਕਟਿਏ ਜਨ ਕਾ ਸਬਦ ਜਪ ਬੰਧਨ ਖੋਜਨ ਸੰਤ ਦੂਤ ਸਭ ਜਾਹੇ ਛਪ ਤਿਸ ਸਿਉ ਲਾਇਨ ਰੰਗ ਜਿਸ ਦੀ ਸਬ ਤਾਰੀਆ ਉੱਚੀ ਹੋ ਉੱਚਾ ਥਾਨ ਅਗੰਮ ਅਪਾਰੀਆ ਰੈਣ ਦਿਨਸ ਸਭ ਜੋੜ ਸਾਸ ਸਾਸ ਧਿਆਈਐ ਜਾਂ ਆਪੇ ਹੋਏ ਦਿਆਲ ਤਾਂ ਭਗਤ ਸੰਗ ਪਾਈਐ ਰੈਣ ਦਿਨਸ ਸਭ ਜੋੜ ਸਾਸ ਸਾਸ ਧਿਆਈਐ ਜਾ ਆਪੇ ਹੋਏ ਦਿਆਲ ਤਾਂ ਭਗਤ ਸੰਗ ਪਾਈਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮੁਹੱਲਾ 5ਵਾਂ ਸੰਸਾਰ ਨਦੀ ਵਿੱਚ ਡਰਦੀ ਦਾ ਮੇਰਾ ਪੈਰ ਮੋਹ ਦੇ ਚਿੱਕੜ ਵਿੱਚ ਨਹੀਂ ਖੁੱਬਦਾ ਕਿਉਂਕਿ ਮੇਰੇ ਹਿਰਦੇ ਵਿੱਚ ਤੇਰੀ ਪ੍ਰੀਤ ਹੈ ਹੇ ਪਤੀ ਪ੍ਰਭੂ ਮੈਂ ਆਪਣਾ ਇਹ ਨਿਮਾਣਾ ਜਿਹਾ ਦਿਲ ਤੇਰੇ ਚਰਨਾਂ ਵਿੱਚ ਪਰੋ ਲਿਆ ਹੈ ਹੇ ਹਰੀ ਸੰਸਾਰ ਸਮੁੰਦਰ ਵਿੱਚੋਂ ਤਰਨ ਲਈ ਤੂੰ ਹੀ ਨਾਨਕ ਦਾ ਤੁਲਹਾ ਹੈ ਤੇ ਬੇੜੀ ਹੈ ਸਾਡੇ ਅਸਲ ਮਿੱਤਰ ਉਹੀ ਮਨੁੱਖਾਂ ਜਿਨ੍ਹਾਂ ਦਾ ਦیدار ਹੋਇਆ ਭੈੜੀ ਮਤ ਦੂਰ ਹੋ ਜਾਂਦੀ ਹੈ ਪਰ ਹੇ ਦਾਸ ਨਾਨਕ ਮੈਂ ਸਾਰਾ ਜਗਤ ਭਾਲ ਦੇਖਿਆ ਹੈ ਕੋਈ ਵਿਰਲੇ ਅਜਿਹੇ ਮਨੁੱਖ ਮਿਲਦੇ ਹਨ ਹੇ ਪ੍ਰਭੂ ਤੇਰੇ ਭਗਤਾਂ ਦਾ ਦਰਸ਼ਨ ਕੀਤੇ ਆ ਤੂੰ ਮਾਲਕ ਅ ਸਾਡੇ ਮਨ ਵਿੱਚ ਆ ਵਜਦਾ ਹੈ ਸਾਧ ਸੰਗਤ ਵਿੱਚ ਆਪਣੇ ਆਮ ਮਨ ਦੀ ਮੈਲ ਕੱਟੀ ਜਾਂਦੀ ਹੈ ਸਾਧ ਸੰਗਤ ਵਿੱਚ ਰਹਿ ਕੇ ਸਿਫਤ ਸਲਾ ਦੀ ਬਾਣੀ ਪੜਿਆਂ ਸੇਵਕ ਦਾ ਜਨਮ ਮਰਨ ਦਾ ਭਾਵ ਸਾਰੀ ਉਮਰ ਦਾ ਡਰ ਕੱਟਿਆ ਜਾਂਦਾ ਹੈ ਕਿਉਂਕਿ ਸੰਤ ਜਿਸ ਮਨੁੱਖ ਦੇ ਮਾਇਆ ਵਾਲੇ ਬੰਦਨ ਖੋਲਦੇ ਹਨ ਉਸ ਦੇ ਵਿਕਾਰ ਰੂਪ ਸਾਰੇ ਜਿੰਨ ਭੂਤ ਲੁਕ ਜਾਂਦੇ ਹਨ ਇਹ ਸਾਰੀ ਸ੍ਰਿਸ਼ਟੀ ਜਿਸ ਪ੍ਰਭੂ ਦੀ ਟਿਕਾਈ ਹੋਈ ਹੈ ਜਿਸ ਦਾ ਅਸਥਾਨ ਸਭ ਤੋਂ ਉੱਚਾ ਹੈ ਜੋ ਕੋ ਪਹੁੰਚ ਤੋਂ ਬੇਅੰਤ ਹੈ ਸੰਤ ਉਸ ਪਰਮਾਤਮਾ ਨਾਲ ਸਾਡਾ ਪਿਆਰ ਜੋੜ ਦਿੰਦੇ ਹਨ हे ਭਾਈ ਜੇ ਰਾਤ ਸਵਾਸ ਸਵਾਸ ਹੱਥ ਜੋੜ ਕੇ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ ਹੈ ਜਦੋਂ ਪ੍ਰਭੂ ਆਪ ਦਿਆਲ ਹੁੰਦਾ ਹੈ ਤਾਂ ਉਸ ਦੇ ਭਗਤਾਂ ਦੀ ਸੰਗਤ ਪ੍ਰਾਪਤ ਹੁੰਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ